बन भया
फिर फिर उजड़ पाए, कभी काया कजली बन बहया, निजम मुताबिक बाबा कबीर जी दी बाणी दी लड़ी चल रही है करीब 12-13 साल तो लड़ी वार चल रही है। हर सनिचरवार बाबा कबीर जी दी बाणी दे शब्द अगे तो अगे सांझे कीते जांदे ने। क्योंकि ज्ञानी जी दा साडा घर इको है, विचार इको ने, गुरमति इको है, इसलिए घर बदले है। टोरंटो तो ब्रह्मटन तो ना सी, वाशिंगटन तो वर्जीनिया तो सही। अज दे वक्त दे हालात मुताबिक, क्योंकि समागम ऑनलाइन चल रहा सी, ते जिस दिन इत्थे आने लई हुक्म कीते उन्हें कहन लगे ऑनलाइन ही करना है, इत्थों कर लियो। वचन विच यथारित सी, इसलिए अज दा समागम बाबा कबीर जी दी उस लड़ी दे मुताबिक, यानी जी दे नाल संबंधित इस अस्थान तो, वाशिंगटन तो, वर्जीनिया तो हाजरी भर रहे हैं। दूर दुराडे देश विदेश विच अपने अपने स्थानों ते घरां विच बैठ के ऑनलाइन हमेशा इस समागम नाल जुड़न वाले वीरां तक मैं ये गल इसलिए पहुँचाना चाहुंदा सी। अज भी लड़ी बाबा कबीर जी दी बाणी दी उसी तरह इस अस्थान तो चल रही है। अज वाला श्लोक, क्योंकि हुणे लड़ी 12-13 साल बाद बाबा कबीर जी दे श्लोकां विच पहुंच चुकी है, 223वां श्लोक। बाबा कबीर जी दे श्लोकां विच इस लड़ी दे मुताबिक अज दा श्लोक जिस विच बाबा कबीर जी फरमांदे ने, कबीर काया कजली बन भा बन भा, बड़ी कीमती बख्शिश मेरे मालिक वालों हुई है, धरती मिली है, कर्म धरती है, जिसनू सोध के वर्तों विच ना लिया गया तो कलरी हो जाएगी।
ਕਿ ਜੇ ਕੁਝ ਆਪਣੇ ਆਪ ਉੱਗਿਆ ਤੇ ਉਹ ਜੰਗਲ ਹੋ ਜਾਏਗਾ। ਬਣ ਬਣ ਜਾਏਗਾ ਫਿਰ ਇਹ ਧਰਤੀ ਕਿਸੇ ਕੰਮ ਦੀ ਨਹੀਂ ਰਹਿਣੀ। ਜੇ ਕਲਰੀ ਹੋ ਗਈ ਕੁਝ ਉੱਗਣਾ ਨਹੀਂ ਤੇ ਜੇ ਆਪਣੇ ਆਪ ਕੁਛ ਉੱਗਿਆ ਤੇ ਜੰਗਲ ਹੋ ਜਾਣਾ। ਕਿਸੇ ਦੇ ਕੰਮ ਨਹੀਂ ਆਉਣਾ, ਉੱਥੋਂ ਕਿਸੇ ਨੇ ਲੰਘਣਾ ਵੀ ਨਹੀਂ। ਭਲਕਿ ਗੁਰੂ ਨੇ ਤਾਂ ਇੱਥੋਂ ਤੱਕ ਆਖ ਦਿੱਤਾ ਕਿ ਜਿਉਂ ਉਦਿਆਨ ਕੁਸੁਮ ਪ੍ਰਫੁੱਲਤ। ਜੇ ਉਸ ਜੰਗਲ ਵਿੱਚ ਕੋਈ ਬੜਾ ਸੋਹਣਾ ਖੁਸ਼ਬੂ ਵਾਲਾ ਬੂਟਾ ਵੀ ਪੈਦਾ ਹੋ ਜਾਏ ਆਪਣੇ ਆਪ ਹੀ ਸਹੀ, ਕੋਈ ਫੁੱਲਾਂ ਦਾ ਬੂਟਾ ਪੈਦਾ ਹੋ ਜਾਏ ਤੇ ਉਸ ਫੁੱਲਾਂ ਦੇ ਬੂਟੇ ਦਾ ਕਿਸੇ ਨੇ ਲਾਭ ਲੈਣਾ, ਉੱਥੇ ਕਿਸੇ ਨੇ ਜਾਣਾ ਹੀ ਨਹੀਂ। ਵਿਅਰਥ ਗੁਰੂ ਨੇ ਬਾਣੀ ਵਿੱਚ ਆਖ ਕਹਿਣ ਲੱਗੇ ਜਿਉਂ ਉਦਿਆਨ ਕੁਸੁਮ ਪ੍ਰਫੁੱਲਤ। ਕਿਨੋਂ ਨਾ ਗਰਾਓ ਲਾਇਓ, ਕਿਸੇ ਨੂੰ ਉਹਦੀ ਖੁਸ਼ਬੂ ਨਹੀਂ ਲਈ। ਵਿਅਰਥ, ਪਰ ਉਹ ਵਿਅਰਥ ਕਿਉਂ ਹੋਈ? ਕਿਉਂਕਿ ਧਰਤੀ ਤਾਂ ਕੀਮਤੀ ਸੀ, ਕਿਸੇ ਨੇ ਸੰਭਾਲੀ ਨਹੀਂ, ਕਿਸੇ ਨੇ ਸੰਭਾਲੀ ਨਹੀਂ। ਤੇ ਬਾਬਾ ਕਬੀਰ ਜੀ ਨੇ ਆਪਣੀ ਰਸਨਾ ਤੋਂ ਚੇਤਨਤਾ ਦਿੱਤੀ ਅੱਜ ਦੀ ਇਸ ਦੋ ਲਾਈਨਾਂ ਦੇ ਸਲੋਕ ਵਿੱਚ। ਕਹਿਣ ਲੱਗੇ ਕਬੀਰ ਕਾਇਆ ਕਜਰੀ ਬਣ ਭਾਇਆ, ਕਾਇਆ ਕੀਮਤੀ ਸੀ। ਗੁਰੂ ਨੇ ਆਵਾਜ਼ ਦੇ ਕੇ ਆਖਿਆ ਵੀ ਸੀ ਕਾਇਆ ਨੂੰ, ਸੁਣ ਸੁਣ ਸਿੱਖ ਹਮਾਰੀ ਤੂੰ ਕਾਇਆ ਮੈਂ ਰੁਲਦੀ ਦੇਖੀ, ਤੇਰੀ ਕੋਈ ਵੈਲਿਊ ਨਹੀਂ। ਜੇ ਕਿਸੇ ਨੇ ਇਹਨੂੰ ਵਰਤੋਂ ਵਿੱਚ ਨਾ ਯੋਗ ਵਰਤੋਂ ਵਿੱਚ ਸੋਧ ਕੇ ਇਹਦੇ ਵਿੱਚ ਬਾਗ ਬਗੀਚਾ ਕੋਈ ਫੁਲਵਾੜੀ ਨਾ ਲਾਈ ਤਾਂ ਜੰਗਲ ਬਣ ਜਾਏਗਾ। ਤੂੰ ਕਾਇਆ ਮੈਂ ਰੁਲਦੀ ਦੇਖੀ, ਜਿਉਂ ਘਰ ਉੱਪਰ ਸਾਰੋ ਸੁਣ ਸੁਣ ਸਿੱਖ ਹਮਾਰੀ, ਸੁਕਿਰਤ ਕੀਤਾ ਰਹੇ ਸੀ ਮੇਰੇ ਜੀ ਜਿਹੜੇ। ਸੁਕਿਰਤ ਕੀ ਹੈ? ਕਰਮ, ਚੰਗੇ ਕਰਮ। ਕਿ ਧਰਤੀ ਵਿੱਚ ਚੰਗੇ ਕਰਮ ਬੀਜਾਂਗੇ ਤਾਂ ਬਾਗ ਬਾਗ ਅਤੇ ਜੰਗਲ ਵਿੱਚ ਫਰਕ ਮੈਂ ਇੱਕ ਵਾਰ ਕੀਤੀ ਸੀ, ਜੰਗਲ ਅਤੇ ਬਾਗ ਵਿੱਚ ਅੰਤਰ ਕੀ ਹੈ? ਲੋਕ ਜੰਗਲਾਂ ਤੋਂ ਡਰਦੇ ਨੇ, ਸਹਿਮਦੇ ਨੇ, ਕੋਈ ਉਸ ਰਸਤੇ ਨਹੀਂ ਲੰਘਦਾ ਜਿਸ ਰਸਤੇ ਵਿੱਚ ਜੰਗਲ ਹੋਵੇ। ਮੈਂ ਗੱਲ ਕੀਤੀ ਸੀ ਅਤੇ ਬਾਗ ਉਹ ਹੈ ਜਿੱਥੇ ਲੋਕ ਧਾ ਕੇ ਸੈਰ ਕਰਨ ਜਾਂਦੇ ਨੇ, ਖੁਸ਼ੀਆਂ ਮਾਣਦੇ ਨੇ। ਬਾਗਾਂ ਦੀ ਲੋਕ ਸੈਰ ਕਰਦੇ ਨੇ, ਜੰਗਲਾਂ ਵਿੱਚੋਂ ਲੰਘਣਾ ਪਸੰਦ ਨਹੀਂ ਕਰਦੇ। ਕੀਤੀ ਸੀ ਦੋਹਾਂ ਵਿੱਚ ਫਰਕ ਕੀ ਹੈ? ਹੈਨ ਉੱਥੇ ਵੀ ਦਰਖਤ, ਹੈਨ ਉੱਥੇ ਵੀ ਬੂਟੇ ਹੀ, ਤੇ ਬਾਗਾਂ ਵਿੱਚ ਵੀ ਬੂਟੇ ਨੇ ਦਰਖਤ ਨੇ, ਫਰਕ ਤੇ ਕੋਈ ਨਹੀਂ। ਪਰ ਲੋਕ ਉੱਥੋਂ ਕਿਉਂ ਡਰਦੇ ਨੇ? ਉੱਥੇ ਕਿਉਂ ਖੁਸ਼ੀ ਮਾਣਦੇ ਨੇ? ਦੋਹਾਂ ਵਿੱਚ ਫਰਕ ਇੰਨਾ, ਉਹ ਆਪੇ ਮਨਘੜਤ ਪੈਦਾ ਹੋਇਆ, ਤਰਤੀਬ ਕੋਈ ਨਹੀਂ, ਅਤੇ ਉੱਥੇ ਇੱਕ ਇੱਕ ਬੂਟਾ ਕਿਸੇ ਤਰਤੀਬ ਵਿੱਚ ਹੈ, ਕਿਸੇ ਨੇ ਲਾਇਆ ਹੈ। ਬਾਗ ਦਾ ਕੋਈ ਮਾਲੀ, ਜੰਗਲ ਦਾ ਕੋਈ ਮਾਲੀ ਨਹੀਂ, ਬਾਗ ਦਾ ਮਾਲੀ ਹੈ ਸਿੰਚਨਹਾਰ ਹੈ, ਇੱਕ ਮਾਲੀ ਖਬਰ ਕਰਤ ਹੈ ਪਾਤ ਪਤ ਡਾਲੀ, ਪੱਤਿਆਂ ਡਾਲੀਆਂ ਟਾਹਣੀਆਂ ਨੂੰ
किते कोई पत्ता सुक ना जाए, पीला ना पै जाए। टाइम ते इसनूं इहदा फूड मिलना चाहिए, इहदा ख्याल रखना हर वक्त माली का कम है। बाग है ना, जंगल का कोई माली नहीं, अपने आप बूटे पे हारे दोवां थावां ते दरखत ही दरखत। गुरु ने माणी विच ख्याल दे दिता, कहन लगे काया नगरी कर्म हर बो कजली बन बन जाएगा। बेशक ये कहा गया कि मथुरा दे कोल बने जिंदर ना कजली बने, पर भाव रथ लगे तो कजली दा रथ काल काजल काजल कोठ में भई न तारी निर्मल बर्न बनेरी। जिथे अंधेरा कालक ते अंधेरे कालक विच कुछ नहीं दिसदा, ते जंगलां विच भी ये जंगल गूढ़े हो जान ते उनदे विच कोई राह थेड़ा नहीं। गुरु ने बाणी विच इस लफज नूं वख वख नामां थले बदलिया, कहन लगे गै पर बन घोर उत्थे कजली बने, इत्थे गैबर बने। गैबर बन घोर, गैबर बन घोर है, बड़ा प्यारा बंदा। ते इत्थों तक आ दित्ता इहदा मां बयान उद्यान, वो भी मतलब यही है। बड़ा भयानक जंगल जिंदे विच्चों कोई लंघना किसी नूं राह ना मिले, एक बार उत्थे फस जाए किसी जंगल विच भटक जाएगा, कुछ ठिकाना कोई मंजिल नहीं रहेगी। ते इस जंगल नूं कदी तसव्वुर करियो, क्यों? क्योंकि इहदी तरतीब कोई नहीं है ना, दरख्त ही कर्म ही उत्थे ने, कर्म ही उत्थे ने। ब्राह्मण दे बनाए हुए कर्म नूं ही जिन्ने उन्हें कर्म नूं धर्म बना दे रूप विच आख्या, फर्क नहीं कि धर्म कर्म हो रहा है, कर्म धर्म हो रहा है। जिथे धर्म कर्म दा नां आया ना उत्थे गुरु ने आख्या कि गुरु कोलों धर्म कर्म मिलता है। धर्म कर्म पूरे सतगुरु पाई है, पूरे गुरु कोलों धर्म कर्म मिलता है। ते दूजे पासे जदों कर्म धर्म दा आया उदों कहन लगे कर्म धर्म पखंड जो दिसै ते जम जागाती झूठै। क्यों? क्यों उत्थे धर्म दे अधीन कर्म है, इत्थे कर्म दे अधीन धर्म है। धर्म कोलों पुछ के कर्म करना है, कर्म दे धर्म दे अधीन कर्म है। धर्म कमावे कर्म तरों फरमाया, धर्म दे अधीन कर्म है, आ करना है आ नहीं करना। आहुने मैं तो सामने देख रहा सां फरीदा जिन्नी कमी ना है गुण ते कमड़े विसार। धर्म ने फैसला करना करी या ना करी, जिस कर्म विच्चों धर्म दे दर्शन ना हो, धर्म दी मर्जी दे नाल मुतफिक ना हो, संबंध ना रखदा हो, कर्म छड़ दो, वो बाग नहीं बनेगा, फिर जंगल बन जाएगा। उधरों है कर्म धर्म, कर्म दे अधीन धर्म है। जेड़ा मैं कर्म कर सिखा दिया उसे नूं धर्म समझी। तीर्थां ते जाना धर्म है, गऊआं दान करनियां धर्म है, अपनियां बच्चियां दान करनियां धर्म है। जो धर्म उसने बना दिता
ਉਤਾਰੇ ਮੈਂ ਉਸ ਤੇ ਗੁਰੂ ਨੇ ਕਿਉਂ ਆਖ ਦਿੱਤਾ ਜੈ ਜਾਣੇ ਸਬਰ ਮੰਗ ਕਰ ਮੰਗ ਗੁਰੂ ਨੇ ਫੈਸਲਾ ਦਿੱਤਾ ਕਹਿਣ ਲੱਗੇ ਉਹ ਵੀ ਕਰਮੰਗ ਸਨ ਕਿ ਪੜ ਪੁਸਤਕ ਸੰਧਿਆ ਬਾਦਿੰਗ ਕੋਈ ਤਾਂ ਕਰਮ ਸਨ ਜਿਵੇਂ ਮੈਂ ਅਰਜ਼ ਕੀਤੀ ਜੰਗਲ ਵਿੱਚ ਵੀ ਤਾਂ ਬੂਟੇ ਨੇ ਪਰ ਉਹ ਬੂਟੇ ਬੇਤਰਤੀਬੇ ਨੇ ਕਿੰਨੇ ਬਣਾਏ ਨੇ ਬਣਾਉਣ ਵਾਲਾ ਵੀ ਆਪ ਬੇਤਰਤੀਬਾ ਗੁਰੂ ਨੇ ਆਖ ਦਿੱਤਾ ਕਹਿਣ ਲੱਗੇ ਪੜ ਪੁਸਤਕ ਸੰਧਿਆ ਬਾਦਿੰਗ ਸਿਲ ਪੂਜਿਸ ਬਗਲ ਸਮਾਦਿੰ ਮੁਖ ਝੂਠ ਬਿਭੂਖਣ ਸਾਰੰਗ ਤ੍ਰੈਪਾਲ ਤਿਹਾਲ ਵਿਚਾਰੰਗ ਗਲ ਮਾਲਾ ਤਿਲਕ ਲਿਲਾਟੰ ਦੁਇ ਧੋਤੀ ਬਸਤਰ ਕਪਾਟੰ ਜੈ ਜਾਨਿਸ ਬਰਮੰ ਕਰਮੰ ਸਭ ਫੋਕਟ ਨਿਸ਼ਚੋ ਕਰਮੰ ਕਰਮ ਧਰਮ ਅਖੰਡ ਜੋਦੀ ਸੈ ਤਿੰਨ ਜੰਮ ਜਗਾਤ ਦੀ ਲੁੱਟ ਹੈ ਕਿਉਂਕਿ ਇੱਥੇ ਇਹ ਲਫ਼ਜ਼ ਨੇ ਧਰਮ ਕਰਮ ਪੂਰੇ ਸਤਿਗੁਰ ਪਾਈ ਹੈ ਗੁਰੂ ਇਹ ਦਮਾਲੀ ਹੈ ਬਾਗ ਵਿੱਚ ਤੇ ਮੈਰਜ ਕਰ ਰਿਹਾ ਸਰ ਜੰਗਲ ਵਿੱਚ ਫਰਕ ਕੀ ਹੈ ਇੱਥੇ ਬਾਗ ਹੈ ਕਰਮ ਹੀ ਜੰਗਲ ਬਣਦੇ ਨੇ ਕਰਮ ਹੀ ਬਾਗ ਬਣਦੇ ਨੇ ਪਰ ਇੱਕ ਖਿਆਲ ਕਰਿਓ ਮੈਂ ਗੁਰਬਾਣੀ ਵਿੱਚੋਂ ਹੀ ਜਦੋਂ ਅੱਗੇ ਵਧਣਾ ਤੇ ਹੈਰਾਨ ਹੋਣਾ ਸਤਿਗੁਰੂ ਨੇ ਹਰ ਗੱਲ ਕਿੰਨੀ ਖੋਲ ਕੇ ਲਿਖੀ ਕਹਿਣ ਲੱਗੇ ਕਾਇਆ ਨਗਰ ਕਰਮ ਹਰ ਬੋਵੋ ਲੋ ਇਹਦੇ ਚ ਕਰਮ ਬੀਜੋ ਪਰ ਖਿਆਲ ਕਰਿਓ ਬਾਗ ਬਣੇ ਤੇ ਬਾਗ ਲਾਉਣ ਵਾਲੇ ਕਿਸੇ ਬਾਗ ਬੀਜਣ ਵਾਲੇ ਕਿਸੇ ਮਾਲੀ ਕੋਲੋਂ ਪੁੱਛਿਓ ਕਿ ਬਾਗ ਲਾਉਣੇ ਕਿੰਨੇ ਔਖੇ ਨੇ ਆਸਾਨ ਨਹੀਂ ਹਰ ਜਾਮੇ ਹਰਿਆ ਖੇਤ ਉਹਦੇ ਲਈ ਪਹਿਲਾਂ ਧਰਤੀ ਸਾਧਣੀ ਪੈਂਦੀ ਸਤਿਗੁਰੂ ਨੇ ਉਸ ਜੁਗਤ ਦਾ ਜ਼ਿਕਰ ਕੀਤਾ ਹੈ ਆਪਾਂ ਪੜ੍ਹਨੇ ਹਾਂ ਸੱਚ ਤਾਂ ਮਰ ਜਾਣੀ ਹੈ ਸੱਚ ਤਾਂ ਮਰ ਜਾਣੀ ਹੈ ਜਾ ਜੁਗਤ ਜਾਣੇ ਜੀਓ ਹੁਣ ਅੱਗੇ ਫਿਰ ਕਾਇਆਂ ਦਾ ਸਵਾਲ ਆ ਗਿਆ ਕਿਉਂਕਿ ਉੱਥੇ ਬਾਗ ਲਾਉਣਾ ਹੈ ਨਾ ਉਹਦੀ ਜੁਗਤੀ ਚਾਹੀਦੀ ਹੈ ਉਹਦੇ ਲਈ ਜੁਗ ਪਰ ਜੰਗਲ ਲਈ ਤਾਂ ਕੋਈ ਜੁਗਤੀ ਨਹੀਂ ਇਸ ਖਿਆਲ ਕਰਿਓ ਜੰਗਲ ਦੀ ਕੋਈ ਮਰਿਆਦਾ ਨਹੀਂ ਜੰਗਲ ਦੀ ਕੋਈ ਮਰਿਆਦਾ ਨਹੀਂ ਉੱਥੇ ਕੋਈ ਰਾਹ ਛੱਡਿਆ ਨਹੀਂ ਉੱਥੇ ਕੋਈ ਚੰਗਾ ਕੀਤਾ ਹੋਇਆ ਕਰਮ ਵੀ ਜ਼ਹਿਰ ਬਣ ਜਾਂਦਾ ਗੁਰੂ ਨੇ ਐਵੇਂ ਨਹੀਂ ਆਖ ਦਿੱਤਾ ਵਿਖੇ ਬਣ ਫੀਕਾ ਤਿਆਗ ਨਹੀਂ ਸਕੀਏ ਉਹਨੂੰ ਛੱਡਣਾ ਹੀ ਪੈਂਦਾ ਬਾਬਾ ਕਬੀਰ ਜੀ ਦੇ ਸ਼ਲੋਕ ਦੇ ਅੱਜ ਦੇ ਵਿਚਾਰ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਉਹਨੂੰ ਤਿਆਗਣਾ ਹੀ ਪੈਂਦਾ ਵਿਖੇ ਬਣ ਫੀਕਾ ਤਿਆਗ ਦੀ ਸਖੀਏ ਕਰਮ ਭੂਮ ਮੈਂ ਬੋਵੋ ਨਾਮ ਧਰਤੀ ਹੈ ਕਰਮ ਧਰਤੀ ਸਰੀਰ ਕਾਇਆ ਸਰੀਰ ਕਰਮ ਧਰਤੀ ਹੈ ਇਹਦੇ ਵਿੱਚ ਕਰਮ ਬੀਜਨੇ ਨੇ ਪਰ ਇੱਕ ਖਿਆਲ ਕਰੀ ਜੰਗਲ ਦੇ ਕਰਮ ਕਿਸੇ ਨੇ ਸੋਚ ਸਮਝ ਕੇ ਨਹੀਂ ਬੀਜੇ ਵੀ ਆਹ ਹੋਣਾ ਚਾਹੀਦਾ ਆਹ ਨਹੀਂ ਹੋਣਾ ਚਾਹੀਦਾ ਇਸੇ ਲਈ ਨਾਲ ਇੱਥੇ ਗਿਆਨ ਰਤਨ ਦਾ ਮਸਲਾ ਆ ਗਿਆ ਪਹਿਲਾਂ ਤੇਰੀ ਪਛਾਣ ਹੋਵੇ ਤੇਰੇ ਕੋਲ ਗਿਆਨ ਹੋਵੇ ਵੀ ਇਸ ਧਰਤੀ 'ਤੇ ਕਿਹੜਾ ਕਰਮ ਬੀਜਣਾ ਹੈ ਜਿਹੜਾ ਬਾਗ ਬਣੇਗਾ ਕਿਹੜਾ ਕਰਮ ਬੀਜਣਾ ਜਿਹੜਾ ਜੰਗਲ ਬਣ ਜਾਏਗਾ ਕਦੇ ਵੇਖਿਆ ਜੇ
ਮਾਲੀ ਕੋਲੋਂ ਪੁੱਛਿਓ ਇੱਕ ਇੱਕ ਦਰਖਤ ਇੱਕ ਇੱਕ ਬੂਝ ਇੱਕ ਇੱਕ ਬੂਟਾ ਉਹ ਸੋਚ ਕੇ ਸਮਝ ਕੇ ਵਿਚਾਰ ਕੇ ਪਛਾਣ ਕੇ ਲਿਆਉਂਦਾ ਹੈ ਮੈਂ ਬਾਗ ਲਾ ਰਿਹਾ ਗੁਰੂ ਬਾਣੀ ਵਿੱਚ ਕਹਿੰਦੇ ਨੇ ਸੱਚ ਤਾਂ ਪਰ ਜਾਣੀ ਹੈ जुगत जाने जिया तरत काया काया तरती है कीमती है मेरे मालिक ने दिती है इनके लिए नियम बनाए हैं इनू कुछ सिखिया ज्ञान रतन दिता नाल गुरु कहते हैं जिन्हें कदी बाग लाया ना उन्दे कोल पुछियो पहला धरती साधना कहंदी है पहला धरती साध के सच नाम दे दान ਸਾਦੀ ਧਰਤੀ ਵਿੱਚ ਕਦੀ ਬਾਗ ਨਹੀਂ ਲੱਗਦੇ ਕਦੀ ਫਸਲਾਂ ਨਹੀਂ ਬੀਜੀਆਂ ਜਾਂਦੀਆਂ ਪਹਿਲਾਂ ਧਰਤੀ ਸਾਧਣੀ ਪੈਂਦੀ ਹੈ ਤੇ ਗੁਰੂ ਨੇ ਬਾਣੀ ਵਿੱਚ ਸਾਧਨ ਦਾ ਤਰੀਕਾ ਵੀ ਦੱਸ ਦਿੱਤਾ ਸਾਧਨ ਦਾ ਤਰੀਕਾ ਗੁਰੂ ਨੇ ਆਖਿਆ ਸਾਧ ਧਰਤੀ ਸ਼ਬਦ ਵਿਚਾਰੇ ਸ਼ਬਦ ਦੀ ਵਿਚਾਰ ਨਾਲ ਧਰਤੀ ਸਾਧਨੀ ਹੈ ਤੇ ਅਗਲੇ ਪਾਸੇ ਇੱਕ ਲਫ਼ਜ਼ ਕਿਹਾ ਹੈ ਕਹਿਣ ਲੱਗੇ ਕਾਮ ਕ੍ਰੋਧ ਦੋਏ ਕਰੋ ਬਸਾਲੇ ਕਾਮ ਕ੍ਰੋਧ ਦੋਏ ਕਰੋ ਬਸਾਲੇ ਗੋਡੋ ਧਰਤੀ ਭਾਈ ਸਾਧਨੀ ਹੈ ਮੈਂ ਇੱਕ ਵਾਰ ਕੀਤੀ ਸੀ ਕਿਸਾਨ ਕੋਲੋਂ ਪੁੱਛੋ ਕਿਸਾਨੀ ਅੰਦਰ ਸਭ ਤੋਂ ਔਖਾ ਅਤੇ ਸਿਆਣਾ ਕੰਮ ਜਿਹੜਾ ਹੈ ਨਾ ਉਹ ਗੋਡੀ ਕਰਨਾ ਹੈ ਗੋਡੀ ਕਰਨਾ ਇੱਕ ਖਿਆਲ ਕਰਿਓ ਕਿਰਸਾਣੀ ਅੰਦਰ ਹਲ ਵਾਹੁਣ ਦਾ ਕੰਮ ਸੀ ਉਹ ਵੀ ਅੱਜ ਕੱਲ੍ਹ ਮਸ਼ੀਨਾਂ ਕਰਨ ਲੱਗ ਪਈਆਂ ਨੇ ਮਸ਼ੀਨਾਂ ਨਾਲ ਹਲ ਵਾਹਿਆ ਜਾਂਦਾ ਸੁਹਾਗੇ ਦਾ ਕੰਮ ਸੀ ਉਹ ਵੀ ਮਸ਼ੀਨਾਂ ਕਰਨ ਲੱਗ ਪਈਆਂ ਨੇ ਮਸ਼ੀਨਾਂ ਕਰ ਪਾਣੀ ਵੀ ਟਿਊਬਵੈਲ ਨਾਲ ਖੂਹਾਂ ਨਾਲ ਦੇਣ ਦੀ ਲੋੜ ਨਹੀਂ ਪੈਂਦੀ ਟਿਊਬਵੈਲ ਦੇਣ ਲੱਗ ਪੈਂਦੇ ਕਿੱਡੀ ਅਜੀਬ ਗੱਲ ਹੈ ਗੋਡੀ ਤਾਂ ਜਿਹੜੀ ਹੈ ਮਸ਼ੀਨ ਨਹੀਂ ਕਰਦੀ ਨਹੀਂ ਤੇ ਉਹ ਸਭ ਨੂੰ ਪੱਟ ਦੇਵੇਗੀ ਗੋਡੀ ਕਿਸਾਨ ਨੂੰ ਆਪ ਕਰਨੀ ਪੈਂਦੀ ਮੈਂ ਫਰਜ਼ ਕੀਤੀ ਸੀ ਗੋਡੀ ਕਰਨਾ ਸਭ ਤੋਂ ਸਿਆਣਾ ਔਰ ਔਖਾ ਕੰਮ ਹੈ ਕਿਉਂ ਕਿਉਂਕਿ ਗੋਡੀ ਕਰਨ ਵਾਲੇ ਕਿਸਾਨ ਨੂੰ ਪਹਿਲਾਂ ਪਛਾਣ ਕਰਨੀ ਪੈਂਦੀ ਹੈ ਜਿਹੜਾ ਆਪਣੇ ਬੂਟੇ ਦੀ ਪਛਾਣ ਨਹੀਂ ਕਰਦਾ ਜਿਹਨੂੰ ਪਤਾ ਹੀ ਨਹੀਂ ਮੈਂ ਕੀ ਬੀਜਿਆ ਅਤੇ ਕਿਹੜਾ ਫਾਲਤੂ ਆਪਣੇ ਆਪ ਪੈਦਾ ਹੋਇਆ ਜਿਹਨੂੰ ਇਹ ਨਹੀਂ ਪਤਾ ਕਿ ਕਿਹੜਾ ਬੂਟਾ ਪੱਟਣਾ ਅਤੇ ਕਿਹੜਾ ਬੂਟਾ ਸੰਭਾਲਣਾ ਗੋਡੀ ਕਰਨ ਵਾਲੇ ਨੇ ਪਹਿਲਾਂ ਦੇਖਣਾ ਆਹ ਬੂਟਾ ਬੇਲੋੜਾ ਹੈ ਕਰਮਾਂ ਅੰਦਰ ਵੀ ਇਹ ਗੱਲ ਸੋਚਣੀ ਪੈਂਦੀ ਹੈ ਕਿਹੜੀ ਕਰਮ ਦੀ ਲੋੜ ਹੈ ਕਿਹੜਾ ਕਰਮ ਧਰਮ ਦੇ ਹਿੱਸੇ ਪ੍ਰਵਾਨ ਹੈ ਕੱਲ੍ਹ ਨੂੰ ਇਹਦੀ ਵੈਲਿਊ ਹੈ ਸਾਨੂੰ ਹਰ ਕਰਮ ਵਿੱਚ ਅੱਜ ਵੀ ਸਾਡਾ ਦੁਕਾਨ ਜੰਗਲ ਕਿਉਂ ਬਣ ਰਿਹਾ ਹੈ ਕਿਉਂਕਿ ਅਸੀਂ ਗੋਡੀ ਨਹੀਂ ਕਰ ਸਕਦੇ ਪਹਿਲਾਂ
ਸਾਨੂੰ ਗੋਡੀ ਕਰਨੀ ਨਹੀਂ ਆਏ। ਕਾਰਨ ਕਿ ਸਾਨੂੰ ਬੂਟਿਆਂ ਦੀ ਪਛਾਣ ਕੋਈ ਨਹੀਂ, ਕਿਹੜਾ ਬੇਲੋੜਾ ਹੈ, ਕਿਹੜਾ ਸਾਡਾ ਆਪਣਾ ਸੰਭਾਲਣ ਵਾਲਾ ਹੈ। ਗੋਡੀ ਕਰਨੀ ਕੋਈ ਆਸਾਨ ਨਹੀਂ, ਕਿਉਂਕਿ ਜਦੋਂ ਗੋਡੀ ਕਰਦਾ ਹੈ ਨਾ ਕਿਸਾਨ, ਉਹਨੂੰ ਕੰਡੇ ਵੀ ਪਖੜੇ ਦੇ ਚੁੱਭਦੇ ਨੇ, ਕਿਉਂਕਿ ਉੱਥੇ ਜਪ ਨੂੰ ਸੰਭਾਲਣਾ ਹੁੰਦਾ, ਜਪ ਨੂੰ ਕੱਢਣਾ ਹੁੰਦਾ ਹੈ। ਗੋਡੀ ਹੈ, ਜਪ ਨੂੰ ਸੰਭਾਲ ਲੈ, ਹਿਰਦੇ ਚ ਵਸਾ ਲੈ, ਜਪ ਨੂੰ ਕੱਢ, ਆਸਾ ਦੀ ਵਾਰ ਨੂੰ ਅੰਦਰ ਟਿਕਾ ਲੈ, ਚੰਡੀ ਦੀ ਵਾਰ ਨੂੰ ਕੱਢ ਦੇ। ਐਂ ਗੋਡੀ ਕਰ ਰਹੇ ਹਾਂ, ਨਹੀਂ ਤਾਂ ਵਿਸ਼ਵਾਸ ਕਰ, ਜੰਗਲ ਬਣ ਜਾਏਗਾ। ਅੱਜ ਇਸੇ ਤਰ੍ਹਾਂ ਜੰਗਲ ਬਣ ਗਿਆ, ਭਟਕ ਜਾਏਗਾ, ਕੋਈ ਰਾਹ ਨਹੀਂ ਰਹਿਣਾ ਜੀਵਨ ਦਾ, ਕੋਈ ਮੰਜ਼ਿਲ ਨਹੀਂ ਰਹਿਣੀ, ਕਿਉਂਕਿ ਤੈਨੂੰ ਗੋਡੀ ਨਹੀਂ ਕਰਨੀ ਆਈ। ਅੱਜ ਦੇ ਸਿੱਖ ਨੂੰ ਆਪਣੇ ਜੀਵਨ ਦੇ ਕਰਮਾਂ ਦੇ ਖੇਤ ਵਿੱਚ ਗੋਡੀ ਕਰਨੀ ਨਹੀਂ ਆ ਰਹੀ। ਲਓ ਆਹ ਦੁਕਾਨ, ਕਿਉਂਕਿ ਗੋਡੀ ਕਰਨ ਵਿੱਚ ਕੁਝ ਕੱਢਣਾ ਪੈਂਦਾ ਤੇ ਕੁਝ ਸੰਭਾਲਣਾ ਪੈਂਦਾ। ਗੁਰੂ ਨੇ ਵੀ ਬਾਣੀ ਉੱਤੇ ਇਹੋ ਗੱਲ ਆਖੀ। ਪਰ ਇੱਕ ਖਿਆਲ ਕਰਿਓ, ਗੋਡੀ ਕਰਨ ਵਾਲਾ ਕੋਈ ਆਸਾਨ ਕੰਮ ਨਹੀਂ, ਕੰਡੇ ਚੁੱਭਦੇ ਨੇ ਉਦੋਂ, ਕਿਉਂਕਿ ਪਹਿਲਾਂ ਪੈਦਾ ਹੋਏ ਹੁੰਦੇ ਨੇ। ਆਹ ਪੁੱਛੋ ਗਿਆਨੀ ਜੀ ਕੋਲੋਂ, ਗੋਡੀ ਕਰਨ ਲੱਗੀਆਂ ਕਿੰਨੀਆਂ, ਕਿੰਨੇ ਕੰਡੇ ਚੁੱਭੇ, ਕਿੰਨੀਆਂ ਪਰੇਸ਼ਾਨੀਆਂ ਆਈਆਂ। ਇਹ ਗੋਡੀ ਕਰਨ ਦੀ ਨਿਸ਼ਾਨੀ, ਜਿੰਨੇ ਵੀ ਗੋਡੀ ਕਰਨੀ ਹੈ, ਸੱਚ ਅਤੇ ਝੂਠ ਨੂੰ ਪਛਾਣ ਕੇ ਨਖੇੜ ਕੇ ਬਾਹਰ ਕੱਢਣਾ ਹੈ। ਗੁਰੂ ਨੇ ਬਾਲੀ ਵਿੱਚ ਆਖਿਆ, ਕਹਿਣ ਲੱਗੇ, ਵਿੱਚ ਸੱਚੇ, ਵਿੱਚ ਸੱਚੇ ਕੂੜ ਨਾ ਗੱਡੇ। ਸੱਚ ਤੇ ਤੂੜ ਕੂੜ ਇਕੱਠਾ ਨਹੀਂ ਲੈ ਸਕਦੇ, ਉਹਨੂੰ ਤੱਕ ਵੱਖ ਕਰਨਾ ਹੀ ਪਏਗਾ, ਉਹ ਗੋਡੀ ਤਾਂ ਕਰਨੀ ਪਏਗੀ। ਇਸੇ ਦਾ ਨਾਂ ਹੈ ਧਰਤੀ ਨੂੰ ਸਾਧਨਾ। ਕਾਇਆ ਦੀ ਧਰਤੀ, ਇਸ ਸਰੀਰ ਰੂਪ ਕਾਇਆ ਦੀ ਧਰਤੀ ਤੈਨੂੰ ਮੇਰੇ ਮਾਲਕ ਨੇ ਦਿੱਤੀ ਹੈ। ਕੋਈ ਅਸਾ ਕੋਈ ਤੇਰੇ ਕੋਲੋਂ ਕੀਮਤ ਨਹੀਂ ਮੰਗੀ, ਬੜੀ ਕੀਮਤੀ ਧਰਤੀ ਹੈ। ਗੁਰਸੇਵਾ ਅਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ, ਇਸ ਦੇਹੀ ਕੋ ਸਿਮਰੈ ਦੇਗ, ਸੋ ਦੇਹੀ ਭਜ ਹਰ ਕੀ ਸੇਵ। ਦੇਵੀ ਦੇਵਤਿਆਂ ਦੀ ਸੇਵ ਨਹੀਂ, ਹਰ ਕੀ ਸੇਵ। ਜੋ ਗੋਬਿੰਦ ਭੂਲ ਮਤ ਜਾਓ, ਮਾਨਸ ਜਨਮ ਕੈ ਲਿਆ। ਇੱਕ ਆਇਆ ਤੈਨੂੰ ਇੱਕ ਐਸੀ ਕੀਮਤੀ ਧਰਤੀ ਦਿੱਤੀ ਗਈ, ਇਹਨੂੰ ਸਾਧ ਕੇ ਸੋਧ ਕੇ ਇਹਨੂੰ ਗੋਡੀ ਕਰਕੇ ਤਿਆਰ ਕਰਕੇ ਇਹਦੇ ਵਿੱਚ ਕਰਮ ਜਿਹੜਾ ਮੇਰਾ ਮਾਲਕ ਧਰਮ ਕਰਮ ਗੁਰੂ ਬਖਸ਼ਿਸ਼ ਕਰੇ, ਧਰਮ ਕਰਮ ਪੂਰੇ ਸਤਿਗੁਰ ਪਾਈ, ਉਹਨਾਂ ਕਰਮਾਂ ਨੂੰ ਇਹਦੇ ਵਿੱਚ ਬੀਜ। ਅਤੇ ਜੈ ਜਾਣਸ ਬ੍ਰਹਮੰ ਕਰਮੰ ਸਭ ਫੋਕਟ ਨੇ ਚੋ ਕਰਮੰ ਕੱਢ ਦੇ, ਬਸ ਆਹ ਆਹੀ ਗੋਡੀ ਹੈ, ਫਿਰ ਜੰਗਲ ਤੋਂ ਵੱਧ ਜਾਏਗਾ, ਫਿਰ ਤੇਰੇ ਜੀਵਨ ਵਿੱਚ ਜੰਗਲ ਨਹੀਂ ਰਹੇਗਾ। ਨਹੀਂ ਤਾਂ ਫਿਰ ਬਾਬਾ ਕਬੀਰ ਜੀ ਦੇ ਸ਼ਬਦ ਪੜ੍ਹ ਲੈ, ਇੰਨੀ ਚੇਤਨਤਾ ਦਿੱਤੀ। ਕਹਿਣ ਲੱਗੇ ਕਬੀਰ, ਕਾਇਆ ਕਜਲੀ ਬਣ ਭਇਆ, ਮਾਂ ਭਿਆਨਕ ਅੰਧੇਰਾ ਅਤੇ ਜੰਗਲ ਪੈਦਾ ਹੋ ਗਿਆ, ਅਤੇ ਮਨ ਇਹਦੇ ਵਿੱਚ ਇੱਕ ਹਾਥੀ ਦੀ ਤਰ੍ਹਾਂ ਬੜਕਾ ਮਾਰ ਰਿਹਾ। ਕੋਈ ਗਿਆਨ ਦਾ ਖੜਗ ਹੱਥ ਵਿੱਚ ਲੈ ਕੇ, ਗਿਆਨ ਦਾ ਅੰਕਸ ਹੱਥ ਵਿੱਚ ਲੈ ਕੇ, ਗੁਰੂ ਬਖਸ਼ਿਸ਼ ਕਰੇ ਤੇਰੇ 'ਤੇ, ਅਤੇ ਆ ਕੇ ਇਸ ਮਨ ਨੂੰ ਸੰਭਾਲ ਲੈ। ਇਹ ਅੰਕਿਸ ਗਿਆਨ ਰਤਨ ਹੈ, ਖੇਵਟ ਵਿਰਲਾ ਸੰਤ, ਬਖਸ਼ਿਸ਼ ਹੁੰਦੀ ਹੈ। ਨਹੀਂ ਤਾਂ ਜੀਵਨ ਜਿਹੜਾ ਹੈ ਉਹ ਇੱਕ ਗਜਲੀ ਬਣ ਵਾਂਗੂ ਮਾਂ ਭਿਆਨਕ ਜੰਗਲ ਬਣ ਜਾਂਦਾ ਹੈ। ਅਤੇ ਬਾਗ ਬਣਾਉਣ ਲਈ ਇਸ ਨੂੰ ਕਰਮ ਧਰਤੀ ਜਿਹੜੀ ਹੈ ਉਹਨੂੰ ਕਰਮਾਂ ਨਾਲ ਬੀਜਣਾ ਪੈਂਦਾ ਹੈ, ਅਤੇ ਬੀਜਣ ਤੋਂ ਪਹਿਲਾਂ ਸਾਧਨਾ ਪੈਂਦਾ। ਗੁਰੂ ਨੇ ਇਸੇ ਲਈ ਸਾਧਨ ਦਾ ਲਫ਼ਜ਼ ਦਿੱਤਾ ਤੇ ਕਿਹਾ, ਭਰਤ ਕਾਇਆ ਸਾਧ ਕੇ,
ਅੰਮ੍ਰਿਤ ਕਾਇਆ ਸਾਧ ਕੇ ਵਿੱਚ ਦੇਹ ਕਰਤਾ ਵੀ ਕਾਇਆ ਨਗਰ ਮੈਂ ਕਰਮ ਹਰ ਬੋ ਕਾਮ ਕ੍ਰੋਧ ਤੋਇ ਕਰੋ ਵਿਸਾਲੇ ਖੋ ਧਰਤੀ ਭਾਈ ਕਾਮ ਕ੍ਰੋਧ ਤੋਇ ਕਰੋ ਵਿਸਾਲੇ ਗੋਡੋ ਧਰਤੀ ਭਾਈ ਜੋ ਗੋਡੋ ਜਿਵੇਂ ਜਿਵੇਂ ਗੋਡੀ ਕਰੇਗਾ ਗੋਡੀ ਕਰਨੀ ਔਖੀ ਜ਼ਰੂਰ ਹੈ। ਇੱਥੇ ਇੱਕ ਪਹਿਲਾ ਨਿਯਮ ਹੈ, ਹਮੇਸ਼ਾ ਆਨੰਦਪੁਰ ਵਿੱਚ ਨਹੀਂ ਰਿਹਾ ਜਾਂਦਾ, ਕਦੀ ਮਾਛੀਵਾੜੇ ਦੇ ਵਿੱਚੋਂ ਵੀ ਲੰਘਣਾ ਪੈਂਦਾ। ਬਾਬੇ ਨੇ, ਮੇਰੇ ਮਾਲਕ ਨੇ, ਮੇਰੇ ਪਿਤਾ ਨੇ ਇੱਕ ਦ੍ਰਿਸ਼ਟਾਂਤ ਹੀ ਤੁਹਾਡੇ ਸਾਹਮਣੇ ਰੱਖੇ ਨੇ। ਉਹ ਭਲੇ ਉਹ ਆਨੰਦਪੁਰ ਛੱਡਣਾ ਵੀ ਪੈ ਜਾਏ ਕੋਈ ਹਰਜ ਨਹੀਂ, ਮਾਛੀਵਾੜੇ ਵਿੱਚੋਂ ਲੰਘਣਾ ਵੀ ਪੈ ਜਾਏ ਕੋਈ ਹਰਜ ਨਹੀਂ, ਉਹਨਾਂ ਕੰਢਿਆਂ ਵਿੱਚੋਂ ਲੰਘ ਗੋਡੀ ਤਾਂ ਹੀ ਹੋਏਗੀ। ਇਹ ਜ਼ੁਲਮ ਦੇ ਕੰਢੇ ਤਾਂ ਹੀ ਚੁਣੇ ਜਾਣਗੇ, ਮਨਮਤ ਦੇ ਕੰਢੇ ਤਾਂ ਹੀ ਚੁਣੇ ਜਾਣਗੇ। ਗੁਰੂ ਨੇ ਇਸੇ ਲਈ ਆਖਿਆ, ਕਹਿਣ ਲੱਗੇ ਜਿਉਂ ਗੋਡੋ ਜਿਉਂ ਗੋਡੋ ਕਿਉਂ ਤੁਮ ਸੁਖ ਪਾਵਾ। ਜੇ ਭਵਿੱਖ ਸੁਖੀ ਕਰਨਾ ਚਾਹੁੰਦਾ ਤਾਂ ਗੋਡੀ ਕਰ, ਗੋਡੀ ਕਰਕੇ ਬ੍ਰਹਮਣਿਜ਼ਮ ਦੇ ਵਿਛਾਏ ਹੋਏ ਕੰਢੇ ਰਾਹ ਵਿੱਚ ਪਖੜੇ ਅਤੇ ਲੇਹ ਦੇ ਉਹ ਤੈਨੂੰ ਜੜੋਂ ਪੱਟਣੇ ਪੈਣਗੇ। ਇਹ ਗੋਡੀ ਤਾਂ ਕਰਨੀ ਪੈਣੀ, ਅਤੇ ਵਿਸ਼ਵਾਸ ਕਰ, ਜਦੋਂ ਤੂੰ ਇਹ ਗੋਡੀ ਕਰ ਲਏਗਾ ਫਿਰ ਤੇਰੇ ਇਸ ਕਰਮ ਧਰਤੀ, ਇਸ ਕਾਇਆ ਦੇ, ਇਸ ਮਾਨਸ ਜਨਮ ਦੇ, ਇਸ ਜੀਵਨ ਵਿੱਚ ਇੱਕ ਸ਼ੁਭ ਕਰਮਾਂ ਦਾ ਬਾਗ ਲੱਗ ਜਾਏਗਾ। ਮਨ ਖਿੜਿਆ, ਗੁਰੂ ਨੇ ਆਖਿਆ ਮਨ ਖਿੜਿਆ ਹਰਿਆ ਬਾਗ। ਅੱਜ ਕੀ ਕਿ ਕੌੜੀ ਸੱਚਾਈ ਹੈ, ਅੱਜ ਜਿੱਥੇ ਬੈਠਾ ਤੂੰ ਸਿੱਖ ਕੀ ਮਨ ਖਿੜਿਆ, ਫਿਕਰ ਵਿੱਚ ਹੈ, ਚਿੰਤਾ ਵਿੱਚ ਹੈ। ਸਵੇਰੇ ਉੱਠ ਕੇ ਜਦੋਂ ਨਿਊਜ਼ ਲਗਾਉਂਦਾ ਅਤੇ ਦੇਖਦਾ ਇੱਕ ਦੂਜੇ ਨੂੰ, ਸਭ ਤੋਂ ਪਹਿਲਾ ਸਵਾਲ ਹੁੰਦਾ ਕਿ ਆਹ ਭਵਿੱਖ ਮੇਰਾ, ਆਹ ਭਵਿੱਖ ਸਿੱਖੀ ਦਾ। ਤੂੰ ਭਲਿਆ ਜੇ ਸਿੱਖੀ ਦੇ ਭਵਿੱਖ ਨੂੰ, ਹਰੇ ਬਾਗ, ਹਰੇ ਭਰੇ ਬਾਗ ਨੂੰ ਖਿੜਿਆ ਦੇਖਣਾ ਚਾਹੁੰਦਾ ਤਾਂ ਗੋਡੀ ਕਰਨੀ ਸਿੱਖ ਲੈ। ਅਤੇ ਬਾਗ ਲਾਉਣ ਲੱਗਿਆ ਇੱਕ ਇੱਕ ਦਰਖਤ ਜਿਹੜਾ, ਕਰਮ ਰੂਪੀ ਪੇੜ ਜਿਹੜਾ ਹੈ, ਕਰਮ ਰੂਪੀ ਦਰਖਤ ਜਿਹੜਾ ਹੈ ਤੈਨੂੰ ਪਛਾਣ ਕੇ ਰੱਖਣਾ ਪਏਗਾ। ਪਹਿਲੇ ਪਹਿਲਾਂ ਪਛਾਣ ਕਰਨੀ ਪਏਗੀ ਕਿਹੜਾ ਕਿਹੜਾ ਬਾਗ, ਕਿਹੜਾ ਕਿਹੜਾ ਬੂਟਾ ਐਸਾ ਹੈ ਜਿਹੜਾ ਜੰਗਲ ਬਣ ਜਾਏਗਾ। ਅੱਜ ਸਾਡੇ ਜੀਵਨ ਦਾ ਰਾਹ ਜੰਗਲ ਕਿਉਂ ਬਣਿਆ ਹੈ? ਕਿਉਂਕਿ ਅਸੀਂ ਆਪਣੇ ਕਰਮਾਂ ਦੇ ਬੂਟਿਆਂ ਨੂੰ ਪਛਾਣ ਨਹੀਂ ਸਕੇ, ਨਾ ਆਪਣੇ ਨਿਤਨੇਮ ਦੇ ਬੂਟਿਆਂ ਨੂੰ ਪਛਾਣ ਸਕੇ, ਨਾ ਆਪਣੇ ਰੋਜ਼ ਦੀਆਂ ਅਰਦਾਸਾਂ ਅਤੇ ਅੰਮ੍ਰਿਤ ਦੇ ਬੂਟਿਆਂ ਨੂੰ ਪਛਾਣ ਸਕੇ। ਪਤਾ ਨਹੀਂ ਕਿਹੜੇ ਕਿਹੜੇ ਬੂਟੇ ਪ੍ਰਵੇਸ਼ ਕਰ ਗਏ, ਅੱਜ ਜੀਵਨ ਵਿੱਚ ਜੰਗਲ ਹੀ ਜੰਗਲ ਹਰ ਪਾਸੇ ਦਿਸਿਆ, ਪਰ ਪਰੇਸ਼ਾਨੀ ਪੈਦਾ ਹੋਈ। ਅਤੇ ਬਾਬਾ ਕਬੀਰ ਜੀ ਨੇ ਦੋ ਲਾਈਨਾਂ ਵਿੱਚ ਸੁਚੇਤ ਕਰ ਦਿੱਤਾ ਅਤੇ ਕਹਿਣ ਲੱਗੇ ਭਰਿਆ ਕਬੀਰ ਕਾਇਆ ਬਨ ਭਇਆ
मन पुंचे मन पुंचे रे ते पृथ्वी नवखंड ने पर अगली लाइन पर कहने लगे बिसरंत हर गोपाल नानक ते प्राणी उद्यान उन्दे लई ते जंगल है बन गया तैनू मेरे मालिक ने स्वर्ग लोग सत्संग बख्शिया सी तू उन्हू भी जंगल बना गया। गुरु ने आख्या बसंत स्वर्ग लोग है जित ते बिथुई नवखंड ने बिसरंत हर गोपाल है नानक ते प्राणी उद्यान भर और ते कोड तमाशा जितना अब सुनाओ अगली तो फिर पढ़ो नानक कोड़ी नरक बराबर है उजड़ सही था उजड़ की हुंदा जंगल उजाल बियाबान जिथे कोई रास्ता नहीं कोई मंजिल नहीं कोई ठिकाना नहीं कोई साथी नहीं। आज कि असी अपने आप विच साथी दी ढूंढ विच नहीं रहिंदे कोई सानू साथी मिल जाए जेड़ा जीवन अंदर साडा साथ निभाए वो तां ही निभाएगा जे तुहाडी ते उंदी मंजिल एक होएगी जिंदी मंजिल एक नहीं मेरे नाल वो ही तुरेगा जिंदी ते मेरी मंजिल एक है अनेक साथी साथ छड़ गए अनेक साथ निभा गए क्योंकि मंजिल ही मनुख विच एकता बनाती है जिन्नी देर पुरुष अज कई बार मैं देखना आखते ने जी सिखी विच एकता नहीं पंथ विच एकता नहीं क्यों एकता नहीं क्योंकि मंजिलों वख वख ने रस्ते वख वख ने। गुरु आख रहा है इक्का बाणी एक गुर इक्को शब्द विचार जे भला साडी सारियां दी मंजिल इक्का बाणी बन जाए सारियां दी मंजिल होवे कि असी श्री गुरु ग्रंथ साहिब कोलों पुछ के करना तो कई बार कहना मेरी किसी नाल कोई दुविधा नहीं एक फैसला कर लो कि श्री गुरु ग्रंथ साहब कोलों पुछ के करना है जो काम करना जो मर्यादा है वो श्री गुरु ग्रंथ साहब कोलों पुछ के बनाना है मत्था असी श्री गुरु ग्रंथ साहब अगे टेकने हैं पर अपने राह उलीकन लिए असी श्री गुरु ग्रंथ साहब कोलों पुछदे नहीं मंजिल एक किवें होए ते जिन्नी देर मंजिल एक नहीं होंदी उन्नी देर काफिला किवें बने असी साडे विच एकता किवें आवे इसलिए एक ख्याल करियो एकता दा इको एक साधन है वो है इक्का बाणी एक गुर इको शब्द विचार ते जे असी एक इको शब्द विचार नाल जुड़ जाइए तो फिर विश्वास करियो साडा काफला एक हो सकता है साडे विच बखेमता दूरियां वंडियां सारियां खत्म हो सकदियां ने इको शर्त नाल ते असी गुरु को पुछ के करिए यो गल सपनी रसना तो सतगुरु ने आखी बाबा कबीर जी ने विश समझाई कि जंगल विच किसे दी दा राह एक नहीं होता बल्कि इतों तक गुरु ने कह दिता कहन लगे जेडे उद्यान विच वसदे ने ना संसार कहन लगे उद्यान वसने संसार संसार जिहड़ा संसार उद्यान विच जंगलों विच रहिंदा है ना उत्थे उन्हां दा पता नहीं वाह किंदे नाल पैंदा है संबंधी स्वान
सियाल खरा है। गुरबाणी कोई लुका के नहीं बकरी। इतने जो जंगलों में संसार रहा ना, जेडे दुनिया जंगलों में दी वसनीक बन जाती है, उन्होंने साथी के होंगे, उन्होंने रिश्ते के होंगे, उन्होंने वाह कि पेंदे। सतगुरु कहते हैं उद्यान बसने संसार संबंधी स्वान सियाल खर है खोतिया कुत्तिया ते गिदड़ा नाल उन्हों का वाह पैदा है, वह फिर सिंह कमी अखवास करिए। साड़िया औकड़ा की ने असियां अपनिया औकड़ा समझिए तो समझिए गुरबाणी को तो बारों ने केवल असी गुरबाणी को अपने जीवन दिया औकड़ा समझने लई रोशनी ले लईए सानू टिकाणा मिल जाए जीवन का। बाबा कबीर जी ने दो लाइनों में एक गल दे एक रस्ते नू बड़ा गुरमत गाड़ी राह मुताबिक खोल के समझा दिता। कहन लगे कबीर बन भया कभी काया कचरी बन भया मन कुंचे मन कुंचे रे सकारथता होंगी है जे इंदे विच जंगल न पैदा होंगी इनू बाग बगीचा बना दे दुनिया के लोग इंदे तो खुशी माण सकन सैर करना आन देखना आन कि फलाने का जीवन जेड़ा है वह तो बाग है खूबसूरत बाग है जंगलों विचों कोई नहीं जे जीवन सिखी का जीवन जंगल बन गया मन घट बूटे पैदा हो गए जंगल बन गया किसे नहीं जे आखना महान है सिख सिख की महानता इसे गल विच है कि गुरु अपनी बख्शिश नाल गोडी करके ते इस दे जीवन नू एक बाग दा रूप देवे ते जे बाग दा रूप दे देवे ते फिर संसार दे किसे हिस्से विच दुनिया के किसी कोने ते भी सिख वसेगा ते लोग उन्दे दर्शन करनगे यों करनगे जिमें बाग दी सैर करन जाई दिए। इन शब्दों नाल कमल दा जाचे काम पते बुलाओ वाहिगुरु जी का खालसा वाहिगुरु जी की फतेह।